सत श्री अकाल जी, चढ़दी कला टाइम टीवी वेख रहे सारे दर्शकों का स्वागत है। तुसी देख रहे हो प्रोग्राम सीधी गल प्रोफेसर मनजीत सिंह दे नाल। प्रोफेसर मनजीत सिंह जी साडे नाल जुड़ चुके हैं, सब तो पहले उन्होंने स्वागत कर लेने हैं। प्रोफेसर साहब जी स्वागत है जी, आप जी का बहुत बहुत शुक्रिया मनदीप जी। जी प्रोफेसर साहब जी, असं अज के प्रोग्राम की शुरुआत जी है वह पांच सिंह साहबाना की जो श्री अकाल तख्त साहिब विखे एकत्रता हुई उस खबर तो कर लिए। तो इस एकत्रता दरम्यान जो कई विचार कई मसले विचारे गए जिन्होंने ढड्डियां वाले के मसले के उत्ते श्री अकाल तख्त साहिब ने दे जथेदारा वालों हुई एकत्रता के बाद प्रेस बयान जारी किया गया, जिस विच कहा गया है कि कुछ इतराजयोग बयानियां कीतियां ने ते जिन्हां संबंधी स्पष्टीकरण भी नहीं दिता गया। सो इस करके इन्हां दे समागम जिहड़े ने पिंडां शहरां देशां विदेशां विच ना करवाए जाण। इस दे नाल ही क्या है कि जे कोई अणसुखावी घटना वापरी तां उस दे जिम्मेवार खुद प्रबंधक होणगे। इस दे नाल ही उन्होंने भी क्या है कि जे हो अगे भी माफ़ी ना मंगी गई तो होर सख्त कदम उठाए जाएंगे। तो इस पर ढड्डियां वाले का प्रतिक्रम भी सामने आया है, जिस विच उन्होंने कहा है कि पहला मेरिया गलतियां नूं साबित करो फिर माफ़ी मंगण की गल बाद विच आवेगी। मनदीप बड़ी दुख की गल आ कि पिछले कुछ समय तो यह जरा विवाद छिड़िया आ वह कित भी ठलन का रुकन का ना नहीं लै रहा। असली जी गल हैगी दमदमी टकसाल तो ढड्डियां वाले की आपस में जी खिचोतान पिछले कई देर की चल रही है। असली गल तो ये पिछे सारी वो हैगी है, पर जिस तरीके दे नाल हूँ नवा मोड़ लिया आ ये होर भी दुखदाई है। तुहानू याद होना कि नवांशहर के नेड़े कुछ साल पहला इन्हां दी कार दे उत्ते हमला किया गया सी। एक इन्हां दे साथी सी मेरा ख्याल मारे भी गए सी उस हमले च, ते ये पता ये लगा सीगा जानी वो चर्चा ये सीगी कि वो दमदमी टकसाल दे कुछ बंदियां ने हमला किया सीगा। कारण जिहड़े हुण नज़र आ रहे उदों भी इहो जिहे सीगे। और जदों तुसीं ढड्डियां वाले साहब नाल गल करदे आ कि देखो आपां उस तों बाहर किमें आईए, ये विवाद तो बाहर किमें आईए, सिखी दे विच जिहड़े फॉलोअर आ दोनों जिहड़े आम बंदे आ जिहड़े इस गल इस दे सिख असूलों दे विच जां सिख संस्थावां दे विच भरोसा प्रगट करते, खास करके श्री गुरु ग्रंथ साहब दे विच नतमस्तक हो के भरोसा ते उम्मीद जगाउंदे आ, वो इस गल तो बड़े निराश आ। ते उन्हां दा कहना यह हुंदा आ ढड्डियां वाले साहब दा कि देखो उदों पक्षपाती होई है क्योंकि जदों जे एडा वड्डा मेरे ते हमला होया सी जे उदों दमदमी टकसाल दे बंदियां नूं बुला के रेप्रीमेंड जो हुण मेरे विरुद्ध कर रहे आ उन्हां विरुद्ध कर दे तां मैनूं एक भरोसा बनदा कि जो अकाल तख्त दी संस्था हैगी है वह पक्षपाती नहीं हैगी, मतलब सारियां नूं इक अख नाल देखदे आ, इक्को नज़र नाल देखदे आ और उन्हां लई सब तों उत्तम जिहड़ी उन्हां दा प्रणाए हुए हैगे वह गुरु ग्रंथ साहिब नूं हैगे आ, शब्द गुरु नूं हैगे आ। ते इसलिए जो भी गलती करदा आ उस नूं वह सजा जरूर देणगे। पर यह क्योंकि नहीं होया तो इंज लगता आ कि जिस तरीके नाल किसे ना किसे किस्म की इन्हां दे मन विच घट्टो घट रणजीत सिंह ढड्डियां वाले दे ये जरूर है कि जिहड़ी होण वाली एस जी पी सी है जां अकाल तख्त की संस्था हैगी है वह टकसालियां नूं किसे ना किसे किस्म दे नाल ज़्यादा मदद कर रही है और सानू इस गल दे एक पासड़ा रोल जड़ा लै रही है। तो जिहदे करके असीं अपने आप नू महसूस करते हैं कि साढ़े प्रति रवैया ठीक नहीं है, जिहदे कॉन्सीक्वेंस के तौर पर मनदीप ये निकलिया है कि एक बेभरोसगी बेविश्वासी लगातार बनी हुई है। और इस तो जब तक यह भरोसा नहीं बनता तो डायलॉग नहीं बनता है, जब डायलॉग किवें बनूगा जब तक तुसीं किसी गल की ताड़ी मिनीम एक दूजे भरोसा ही नहीं है तो फिर तुसीं ये भुल जाओ कि किसी किस्म की वो कमेटी बनूगी तो वो भरोसा करे तो वो सामने पेश हो गए। इस वेले तो बिल्कुल जिमें तुसीं दो अलग अलग धिर बन जांदियां आ उस किस्म दियां धिर बन गई। सब तो अहम चुनौती इस वक्त की यह है कि भरोसा पैदा किया जाए। हुण ठीक है जे असी इस तरीके नाल ही चलांगे जाने अकाल तख्त की संस्था कह लो जां एस जी पी सी की पूरे दे पूरे अंतरिक कमेटी कह लो जां पंज सिंह साहबाना का जिहड़ा कल जो भी फैसले हुए है जे इस तरीके नाल चलते रहनगे तो मैनूं लगता कि वो एक पासड़े हो निबड़नगे। और जिहदे विच मनदीप मैनूं लगता है कि आपां एक दूजे दे आमने सामने टकराव वाली परिस्थिति च ज़्यादा रहांगे, ना कि असीं जो अचीव करना चाहुंदे आ कि एक मुठता एक जुटता सांझी बालता
उस तो असीं दूर होवांगे। और एक गल इत्थे जरूर मैं दसनी चाहुंदा कि जिहड़ी भाषा वरती गई है उस दे विच वो कोई चंगी भाषा नहीं है, कोई सत संतां वाली जां कोई धार्मिक किसी भी संस्था वाली भाषा नहीं है, बड़ी क्रूड भाषा है। जानी इंज कह लो कि कई लोगों ने जदों मैं कहा कि भाषा ठीक नहीं, वो कहिंदे इन्हां दी भाषा नहीं है, दमदमी टकसाल की भाषा है। तो जे रणजीत सिंह ढड्डरियां वालों अकाल तख्त के जां पंज सिंह साहबाना के फैसलों चों दमदमी टकसाल की बदबू आऊगी, जिन्हां ने जानलेवा हमला किया तो किवें एकजुटता से एकमुटता से एक भरोस जिहड़ा बेभरोसगी तो भरोसा हो सकता है। ये काफ़ी चुनौती वाली गल है, काफ़ी दुखदाई भी गल है, सानू सारिआं नूं सोचण दी भी गल है। तो सारे जिहड़े सिख प्यारे आ, गुरु नानक नाम लेवा हैगे आ, जां सिखी असूलां नूं सिख संस्थानां नूं प्यार करदे आ, उन्हां नूं खुद अगे आ के इस सारी चीज़ नूं रिजॉल्व करन दी कोशिश करनी चाहीदी आ। नहीं तो आने वाले समय दे विच असीं इस मूवमेंट नूं इन्हां अदारियां नूं काफ़ी कमज़ोर करदे होवांगे। मंदी बिल्कुल प्रोफेसर साहब, तो जी भाषा वाली गल है उस नाल मैं भी सहमत हाँ, क्योंकि मैं खुद जो सुन रही थी तो वो जो हरकतों तो बाज नहीं आना जो इदा दल्ला जो हो रही तो लग रहा है कि सचमुच ही एक प्रचारक है जो इन्ने सालों तो सिखी का प्रचार कर रहे हैं, उन्होंने प्रति थोड़ा जहा सतकार योग जोड़े शब्द जो असं वरत लीए तो कोई साड़ी हद तक तो नहीं होएगी। इस दाल ही जो धमकी भरा लहजा है भी उन्होंने वालों कहा गया ढड्डरियां वालों कि तुम अणसुखावी घटना वाली गल जी की इसमें उन्होंने धमकी वजों लिया है कि एक असिधे तौर पर धमकी है। जो हम असं होर गल् भी कर लीए प्रोफेसर साहब तो श्री अकाल तख्त साहिब की जी एकत्रता हुई इस विच कई होर मसले भी विचारे गए हैं, जिस विच 267 स्वरूपां दी जे असीं गल करिए तां उन्हां दे विच कहा गया है कि 1000 पन्नियां दी रिपोर्ट प्राप्त हुई, इस विच ये गल साबित हुई है कि रिकॉर्ड दे विच हेर फेर होए सी। उन्होंने कहा है कि 2015 विच स्वरूप जिहड़े 267 नहीं सगों 328 सन। इस तों इलावा उन्होंने भी कहा है कि अणअधिकारत तरीके नाल जिहड़े स्वरूप ने उह तैयार भी किए गए। इस दे नाल ये भी गल कही है कि हरचरण सिंह जिहड़े जनरल सकत्तर सीगे मुख सकत्तर सीगे श्रोमणी कमेटी दे उन्हां नूं भी तलब कीता है अकाल तख्त ते। मनदीप जी ये मामला तो हैगा, इस मामले दियां भी कई डिमेंशन हैगियां, इक्को जगह तो पब्लिश होणगे श्री गुरु ग्रंथ साहिब, उत्थों सारी जगह डिस्ट्रीब्यूट होणगे। तो इंज लगदा आ कि जिवें असीं सिक्खी दी आवाज़ जां सिख स्वरूप दे रूप दे विच जिहड़ी सिख आइडियोलॉजी सिख विचार आ जां जिहनूं आपां शब्द गुरु कहिंदे आ ਉਹਦਾ ਕਿਸੇ ਨੇ ਕੋਈ ਨਿੱਜੀਕਰਨ ਕਰ ਲਿਆ ਹੋਵੇ ਤੇ ਉੱਥੋਂ ਹੀ ਉਹ ਚੱਲ ਸਕਦਾ ਆ, ਦੂਜਾ ਜਾਨੀ ਕਬਜ਼ਾ ਕਰ ਲਿਆ ਹੋਵੇ। ਇਸ ਤਰ੍ਹਾਂ ਨਹੀਂ, ਇਸ ਨੂੰ ਰੀਵਿਊ ਕਰਨ ਦੀ ਲੋੜ ਹੈ ਮਨਦੀਪ, ਇਸ ਤਰ੍ਹਾਂ ਨਹੀਂ ਚੱਲੂਗਾ। ਮੈਂ ਕੱਲ ਕਿਸੇ ਸਿੱਖ ਗੁਰੂ ਜਿਹੜੇ ਪਿਆਰੇ ਦੇ ਨਾਲ ਬੈਠਾ ਸੀ ਤੇ ਉਹਨੇ ਦੱਸਿਆ ਕਿ ਤੁਸੀਂ ਉਹਨਾਂ ਦੇਸ਼ਾਂ ਦੇ ਨਾਮ ਵੀ ਨਹੀਂ ਸੁਣੇ ਹੋਣਗੇ ਲੈਟਿਨ ਅਮਰੀਕਾ ਦੇ ਵਿੱਚ, ਜਾਂ ਜਿਹੜੇ ਮੈਡੀਟੇਰੀਅਨ ਕੰਟਰੀ ਲਾਈਕ ਸਾਈਪ੍ਰਸ ਜਾਂ ਚਿੱਲੀ ਜਾਂ ਹੋਰ ਬਹੁਤ ਸਾਰੇ ਕੰਟਰੀਆਂ ਦੇ ਨਾਮ ਨਹੀਂ ਸੁਣੇ। ਉੱਥੇ ਗੁਰਦੁਆਰਾ ਸਾਹਿਬਾਨ ਹੈ, ਉੱਥੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਵੀ ਹੈ। ਅਤੇ ਕੁੱਲ ਮਿਲਾ ਕੇ ਜਿਹੜੀ ਸਿੱਖੀ ਇੰਨੀ ਸਾਰੀ ਦੁਨੀਆ ਦੇ ਚਿਹਰੇ ਦੇ ਉੱਤੇ ਫੈਲੀ ਹੋਈ ਹੈ, ਜਗ੍ਹਾ ਜਗ੍ਹਾ ਹਰ ਜਗ੍ਹਾ ਉਹਨਾਂ ਦੇ ਗੁਰਦੁਆਰਾ ਸਾਹਿਬ ਹੈਗੇ ਹੈ, ਤਾਂ ਉਹ ਇੱਕ ਜਿਹੜਾ ਸਮਾਜਿਕ ਕੰਮ ਲੰਗਰ ਪੰਗਤ ਸੰਗਤ ਸ਼ੈਲਟਰ ਹੈਲਪ, ਉਹਨਾਂ ਨੇ ਹੋਰ ਵੀ ਬਹੁਤ ਸਾਰੀਆਂ ਕਹਾਣੀਆਂ ਸੁਣਾਈਆਂ ਜਿਹਨਾਂ ਨਾਲ ਬਹੁਤ ਮਨ ਖੁਸ਼ ਹੁੰਦਾ ਆ ਕਿ ਕਿਵੇਂ ਕਿਵੇਂ ਮਤਲਬ ਮੈਂ ਕਿੱਥੇ ਕਹਿੰਦਾ ਯੂਰੋਪੀਅਨ ਕੰਟਰੀਜ਼ ਦੇ ਵਿੱਚ ਫਾਰ ਇੰਸਟੈਂਸ ਸਾਈਪ੍ਰਸ ਦੇ ਵਿੱਚ ਵੀ ਇਹ ਇੱਕ ਇਹੋ ਜਿਹੀ ਗੱਲ ਹੋਈ ਕਿ ਇਹ ਉੱਥੇ ਨੰਗੇ ਤੜੰਗੇ ਵਿਚਾਰੇ ਬਹੁਤ ਗਰੀਬ ਜੇ ਕੁਝ ਸਿੱਖ ਸੀਗੇ, ਤਾਂ ਇੱਕ ਕੁੜੀ ਦਾ ਐਕਸੀਡੈਂਟ ਕਿਸੇ ਯੂਰਪੀਅਨ ਦਾ ਹੋ ਗਿਆ, ਬੱਚੀ ਦਾ, ਉਹਨੇ ਆਪਣੀ ਪੱਗ ਲਾ ਕੇ ਉਹਦੇ ਸਿਰ ਦੇ ਥੱਲੇ ਉਹਨੂੰ ਸਹਾਰਾ ਦਿੱਤਾ, ਉਹ ਕੁੜੀ ਬਚੀ। ਅਤੇ ਉਹ ਲੋਕ ਇੰਨੇ ਖੁਸ਼ ਹੋਏ ਕਿ ਕੌਣ ਲੋਕ ਹੈ ਜਿਹੜੇ ਆਪ ਵੀ ਗਰੀਬ ਹੈਗੇ ਆ, ਕੋਈ ਬਹੁਤਾ ਇਹਨਾਂ ਕੋਲ ਪੈਸਾ ਨਹੀਂ, ਘਰ 'ਚ ਕੋਈ ਫਰਨੀਚਰ ਨਹੀਂ, ਉਹ ਟਰੱਕ ਲਿਆ ਕੇ ਫਰਨੀਚਰ ਘਰ ਉਹਨਾਂ ਦਾ ਨਵਾਂ ਸਜਾ ਤਾ ਉਹਨਾਂ ਨੇ ਕਿ ਇਹ ਅਸਲੀ ਲੋਕ ਆ ਇਹਨਾਂ ਦੀ ਮਤਲਬ ਉੱਥੇ ਇਮਾਨਦਾਰੀ ਦਾ ਦਿਆਨਤਦਾਰੀ ਦੀ ਇੱਜ਼ਤ। ਮੈਂ ਕਹਿਣਾ ਇਹ ਚਾਹੁੰਦਾ ਹਾਂ ਕਿ ਜੇ ਅਸੀਂ ਸਿੱਖੀ ਨੂੰ ਕੁਛ ਕੁ ਹੱਥਾਂ 'ਚ ਕੇਂਦਰਿਤ ਕਰ ਲਾਂਗੇ ਕਿ ਸਾਡੇ ਤੋਂ ਬਗੈਰ ਪੱਤਾ ਨਹੀਂ ਹਿੱਲਣਾ ਚਾਹੀਦਾ, ਖਬਰਦਾਰ ਇਹ ਸਾਡਾ ਆਰਡਰ ਆ, ਸਾਨੂੰ ਪੁੱਛ ਕੇ ਬਗੈਰ ਤੁਸੀਂ ਕਿਉਂ ਕਰ ਰਹੇ, ਤੁਸੀਂ ਕਿਉਂ ਕਰ ਰਹੇ ਆ, ਉਹਨੂੰ ਸਜ਼ਾ ਲਗਾਓ। ਕੱਲ੍ਹ 10 ਫੈਸਲਿਆਂ ਦੀ ਪ੍ਰੈਸ ਰਿਲੀਜ਼ ਆਈ ਆ, ਤੁਸੀਂ ਵੀ ਦੇਖੀ ਆ, ਮੈਂ ਵੀ ਦੇਖੀ ਆ, 10ਵੇਂ ਫੈਸਲੇ ਨੂੰ ਇੱਕ ਪਾਸੇ ਕਰ ਲਓ ਜਿਹੜੀ ਥੋੜ੍ਹੀ ਜੀ ਨੌਜਵਾਨਾਂ ਨੂੰ ਪੁਲਿਸ ਕਰਦੀ ਆ, ਹੱਲਾ ਮਾਰਦੀ ਆ, ਉਹਨਾਂ ਨੂੰ ਅਰੈਸਟ ਕਰਦੀ, ਉਹਨਾਂ ਨੂੰ ਜੇ ਛੱਡ ਲਓ, ਬਾਕੀ ਸਾਰੇ 9 ਦੇ 9 ਫੈਸਲੇ ਆ ਤੁਸੀਂ ਇੱਥੇ ਆਓ, ਤੁਸੀਂ ਆਹ ਕਿੰਨਾ ਨੈਗੇਟਿਵ ਫੈਸਲੇ ਆ, ਕਿਸੇ ਨੂੰ ਧਮਕੀ ਦੇ ਹੈਗੇ ਆ, ਕਿਸੇ ਨੂੰ ਸੈਂਸਰ ਕਰਦੇ ਹੈਗੇ ਆ, ਕੋਈ ਆ ਕੇ ਪੇਸ਼ ਹੋਵੇ, ਕੋਈ ਗਲਤੀ ਮੰਨੇ, ਕੋਈ ਸਕੈਂਡਲ ਨਿਕਲ ਆਇਆ, ਆਪਾਂ ਕੋਈ ਅੱਛਾ ਜੇ ਇਹੀ ਫੈਸਲੇ ਕਰਨੇ ਸੀ ਮਨਦੀਪ, ਤੇ ਜਿਹੜੀ ਗੋਬਿੰਦ ਰਮਾਇਣ ਹੈ ਉਹਦੇ ਬਾਰੇ ਕਿਉਂ ਨਹੀਂ ਗੱਲ ਕੀਤੀ ਬਈ?
ਤੁਹਾਨੂੰ ਤੁਹਾਡੇ ਤੇ ਪ੍ਰਧਾਨ ਮੰਤਰੀ ਨੇ ਗੋਬਿੰਦ ਨਾਂ ਲਿਆ ਉੱਥੇ ਰਾਮ ਮੰਦਿਰ ਦਾ ਜਿਹੜਾ ਕਰਤੇ ਉਹਦੇ ਤੇ ਤੁਸੀਂ ਕਿਉਂ ਨਹੀਂ ਕੋਈ ਧਮਕੀ ਦਿੱਤੀ ਕਿ ਪ੍ਰਧਾਨ ਮੰਤਰੀ ਆ ਕੇ ਮਾਫੀ ਮੰਗਣ ਤੁਹਾਡਾ ਉੱਥੇ ਸਿਰ ਨੀਵਾਂ ਹੁੰਦਾ ਪ੍ਰਧਾਨ ਮੰਤਰੀ ਦੇ ਸਾਹਮਣੇ ਇਸ ਤਰ੍ਹਾਂ ਨਹੀਂ ਇਹ ਕੰਮ ਚੱਲੂਗਾ ਆਪਣੇ ਬੰਦਿਆਂ ਨੂੰ ਤੁਸੀਂ ਲੰਮੇ ਹੱਥੀ ਲੈ ਰਹੇ ਆ ਕਦੇ ਨੂੰ ਕੋਈ ਧਮਕੀ ਦੇ ਨਹੀਂ ਕਿਸੇ ਨੂੰ ਕੁਝ ਕਹਿੰਦੇ ਆ ਜਿਹੜੇ ਦੂਸਰੇ ਬੰਦੇ ਤੁਹਾਡੇ ਤੇ ਕੁਝ ਕਹਿੰਦੇ ਆ ਤੁਹਾਡੇ ਅੰਦਰ ਵੜਦੇ ਜਾ ਰਹੇ ਆ ਔਰ ਤੁਹਾਨੂੰ ਆਪਣੇ ਰੰਗ 'ਚ ਰੰਗਦੇ ਜਾਂਦੇ ਉੱਥੇ ਤੁਹਾਡੇ ਮੂੰਹ 'ਚ ਘੁੰਗਣੀਆਂ ਪੈ ਜਾਂਦੀਆਂ ਇਸ ਤਰ੍ਹਾਂ ਮੈਨੂੰ ਬੜਾ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਸਾਨੂੰ ਆਪਣਿਆਂ ਪ੍ਰਤੀ ਹੋਰ ਐਟੀਚਿਊਡ ਹੋਣਾ ਚਾਹੀਦਾ ਸਮਝਾਉਣ ਵਾਲਾ ਹੋਣਾ ਚਾਹੀਦਾ ਪਰ ਜਿਹੜਾ ਤੁਹਾਡੇ ਤੇ ਕੋਈ ਹਮਲਾ ਕਰ ਰਿਹਾ ਉੱਥੇ ਐਟੀਚਿਊਡ ਹੋਰ ਹੋਣਾ ਚਾਹੀਦਾ ਉੱਥੇ ਤੁਸੀਂ ਬਿਲਕੁਲ ਹੀ ਉਹਨੂੰ ਬਾਈਪਾਸ ਕਰ ਜਾਂਦੇ ਇੰਜ ਨਹੀਂ ਇਹ ਬਿਲਕੁਲ ਮਾੜੀ ਗੱਲ ਹੈਗੀ ਆ ਇਹ ਸਾਰੀ ਚੀਜ਼ ਨੂੰ ਸਾਰੇ ਸੰਸਥਾਗਤ ਰਿਵਿਊ ਕਰਨ ਦੀ ਬੜੀ ਸਖਤ ਜ਼ਰੂਰਤ ਹੈਗੀ ਆ ਪ੍ਰੋਫੈਸਰ ਸਾਹਿਬ ਜਿਵੇਂ ਬ੍ਰੇਕ ਤੇ ਜਾਣ ਤੋਂ ਪਹਿਲਾਂ ਵੀ ਤੁਸੀਂ ਵਿਦੇਸ਼ਾਂ ਵਿੱਚ ਜੋ ਸਿੱਖਾਂ ਨੇ ਚੜ੍ਹਦੀ ਕਲਾ ਵਾਲੇ ਕੰਮ ਕੀਤੇ ਨੇ ਉਸ ਦੀ ਗੱਲ ਕਰ ਰਹੇ ਸੀ ਤਾਂ ਇਸ ਤੇ ਜੇ ਅਸੀਂ ਥੋੜੀ ਜਿਹੀ ਹੋਰ ਚਰਚਾ ਕਰ ਲਈ ਤਾਂ ਰਿਪੂ ਦਮਨ ਸਿੰਘ ਮਲਕ ਜਿਨ੍ਹਾਂ ਨੇ ਕੈਨੇਡਾ ਵਿੱਚ ਖਾਲਸਾ ਸਕੂਲਾਂ ਦੀ ਸਥਾਪਨਾ ਕਰਕੇ ਸਿੱਖੀ ਨੂੰ ਬੜਾ ਵੱਖਰਾ ਇੱਕ ਪਹਿਚਾਣ ਦਿੱਤੀ ਹੈ ਲੋਕ ਉੱਥੇ ਬੜੇ ਸਤਿਕਾਰ ਦੇ ਨਾਲ ਦੇਖਦੇ ਨੇ ਸਿੱਖਾਂ ਨੂੰ ਕਿਉਂਕਿ ਜਿਹੜੇ ਉੱਥੇ ਬੱਚੇ ਨੇ ਉਹਨਾਂ ਨੂੰ ਵੀ ਖਾਲਸਾ ਸਕੂਲਾਂ ਦੇ ਵਿੱਚ ਜਿਹੜੀ ਹੈ ਗੁਰਮਤਿ ਸਿੱਖਿਆ ਦਿੱਤੀ ਜਾਂਦੀ ਹੈ ਵਿਦੇਸ਼ਾਂ ਦੀ ਧਰਤੀ ਤੇ ਰਹਿਣ ਦੇ ਬਾਵਜੂਦ ਵੀ ਬੱਚੇ ਜਿਹੜੇ ਨੇ ਆਪਣੀਆਂ ਜੜ੍ਹਾਂ ਨਾਲ ਜੁੜੇ ਹੋਏ ਨੇ ਤੇ ਉਹਨਾਂ ਦੇ ਬਾਰੇ ਵੀ ਜੋ ਤੁਸੀਂ ਗੱਲ ਕੀਤੀ ਵੀ ਸੀ ਜੋ ਸਰੂਪ ਛਾਪਣ ਦੇ ਮਾਮਲੇ ਤੇ ਸ੍ਰੀ ਅਕਾਲ ਤਖਤ ਸਾਹਿਬ ਨੇ ਉਹਨਾਂ ਨੂੰ ਵੀ ਜੋ ਕਿਹਾ ਹੈ ਕਿ ਤੁਸੀਂ ਵੀ ਆਪਣਾ ਸਪਸ਼ਟੀਕਰਨ ਦਿਓ ਇਸੇ ਕਰਕੇ ਮੈਂ ਕਹਿ ਰਿਹਾ ਇਸ ਤਰ੍ਹਾਂ ਨਾ ਕਰੋ ਤੁਸੀਂ ਪਹਿਲਾਂ ਤੇ ਰੱਬ ਜਾਂ ਰੱਬ ਦੇ ਜਿਹੜੇ ਕਿਸੇ ਕਿਸਮ ਦੇ ਵੀ ਸਰੂਪ ਜਾਂ ਉਹਨਾਂ ਦੇ ਮੈਸੇਜ ਆ ਉਸਨੂੰ ਨਿੱਜੀ ਕਰਨ ਦੇ ਵੱਲ ਮਤ ਲੈ ਕੇ ਜਾਓ ਉਸਨੂੰ ਖੁੱਲ੍ਹਾ ਜਿਤਨਾ ਜਿੰਨਾ ਰੱਬ ਦਾ ਇੱਕ ਖੁੱਲ੍ਹ ਖਲਾਸੀ ਡੈਫੀਨੇਸ਼ਨ ਆ ਕਿ ਉਹਦੀ ਕੋਈ ਬਾਉਂਡਰੀ ਨਹੀਂ ਕੋਈ ਰੂਪ ਨਹੀਂ ਕੋਈ ਟਾਈਮ 'ਚ ਬਾਉਂਡ ਨਹੀਂ ਹੈਗਾ ਜੋ ਸਾਡੇ ਜਪਜੀ ਸਾਹਿਬ ਦੇ ਵਿੱਚ ਸ਼ੁਰੂਆਤ ਦੇ ਵਿੱਚ ਹੀ ਇਹ ਗੱਲ ਨੂੰ ਦੱਸਿਆ ਗਿਆ ਸਾਨੂੰ ਸਿੱਖਿਆ ਦਿੱਤੀ ਗਈ ਹੈ ਉੱਡੇ ਹੀ ਵੱਡੇ ਦਿਲ ਤੁਹਾਡੇ ਹੋਣੇ ਚਾਹੀਦੇ ਆ ਤੁਸੀਂ ਜੇ ਇਹ ਕਹੋਗੇ ਕਿ ਗਿਣਤੀ ਰੱਖਣੀ ਆ ਕਿਹਨੂੰ ਕਰਤਾ ਕਿੱਦਾਂ ਤੁਸੀਂ ਇਸ ਨੂੰ ਹੌਲੀ ਹੌਲੀ ਖੋਲੋ ਔਰ ਦੂਸਰਾ ਜਿਹੜਾ ਵਿਚਾਰ ਦੇ ਉੱਤੇ ਫੋਕਸ ਕਰੋ ਨਾ ਕਿ ਸਵਰੂਪ ਨੂੰ ਇਕੱਲਾ ਪੂਜਣ ਦੇ ਉੱਤੇ ਕਰੋ ਉੱਥੇ ਵਿਚਾਰ ਦੇ ਅਸੀਂ ਬਹੁਤ ਪਿੱਛੇ ਹੁਣ ਜਿਹੜੇ ਬੰਦੇ ਕਰਮ ਯੋਗੀ ਹੈਗੇ ਆ ਜਿਸ ਤਰ੍ਹਾਂ ਤੁਸੀਂ ਰਿਪਦਮਨ ਦਾ ਮੈਂ ਨਿੱਜੀ ਤੌਰ 'ਤੇ ਸੱਚੀ ਗੱਲ ਬਹੁਤਾ ਨਹੀਂ ਜਾਣਦਾ ਪਰ ਮੈਂ ਇਹ ਗੱਲ ਦਾ ਤਾਂ ਅੰਦਾਜ਼ਾ ਲਾ ਸਕਦਾ ਨਾ ਕਿ ਜਿਵੇਂ ਉਹਨਾਂ ਨੂੰ ਸਮਨ ਕੀਤਾ ਜਾਂਦਾ ਜਿਵੇਂ ਤੁਸੀਂ ਸਾਰਾ ਪ੍ਰਿੰਟਿੰਗ ਮਟੀਰੀਅਲ ਇੱਥੇ ਭੇਜੋ ਜੀ ਉੱਥੇ ਫਲਾਣੇ ਗੁਰਦੁਆਰੇ 'ਚ ਇੰਨੀ ਤਾਂ ਇਹ ਜਿਹੜੀ ਠਾਣੇਦਾਰੀ ਹੈਗੀ ਆ ਔਰ ਜਿਹੜੀ ਥੋੜ੍ਹਾ ਨਿੱਜੀ ਕਰਨ ਅਤੇ ਉਹਦੇ 'ਤੇ ਕਬਜ਼ੇ ਦੀ ਭਾਵਨਾ ਇਹ ਤਾਂ ਜਿਸ ਤਰ੍ਹਾਂ ਪਹਿਲਾਂ ਕਬਜ਼ੇ ਛੁਡਾਏ ਗਏ ਸੀ 100 ਸਾਲ ਪਹਿਲਾਂ ਗੁਰਦੁਆਰਿਆਂ ਦੇ ਉਸ ਕਿਸਮ ਦੇ ਨਵੀਂ ਕਿਸਮ ਦੇ ਕਬਜ਼ੇ ਸਾਨੂੰ ਲੱਗ ਰਹੇ ਆ ਇਹਦੇ 'ਚ ਸਿੱਖੀ ਦਾ ਕਿਸੇ ਤਰੀਕੇ ਨਾਲ ਮਨਦੀਪ ਫਾਇਦਾ ਨਹੀਂ ਹੋਊਗਾ ਫੈਲਾਅ ਨਹੀਂ ਹੋਊਗਾ ਸਿੱਖੀ ਆਪਣੇ ਤੌਰ 'ਤੇ ਵਿਚਾਰ ਦੇ ਤੌਰ 'ਤੇ ਫੈਲੀ ਜਾਊਗੀ ਕਿਉਂਕਿ ਉਹਦੀ ਮਜ਼ਬੂਤੀ ਅਤੇ ਉਹਦਾ ਜਿਹੜਾ ਤਾਕਤ ਆ ਉਹਦੇ ਅੰਦਰ ਹੈਗੀ ਆ ਉਹ ਫੈਲਦੀ ਜਾਊਗੀ ਉਹਦੇ 'ਚ ਉਹ ਬਹੁਤ ਸਾਰੇ ਲੋਕ ਹੋਰ ਵੀ ਸ਼ਾਮਿਲ ਹੋਣਗੇ ਪਰ ਜਿਹੜੇ ਆਪਣੇ ਆਪ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰਨਗੇ ਮੈਨੂੰ ਲੱਗਦਾ ਲੰਬੇ ਦੌਰ ਦੇ ਵਿੱਚ ਉਹ ਆਪ ਹੀ ਉਸ ਹੜ ਦੇ ਸਾਹਮਣੇ ਪਰਾਂ ਉਹਨਾਂ ਨੂੰ ਇੱਕ ਪਾਸੇ ਹੜ ਤੱਕ ਕੇ ਲੈ ਜੂਗਾ ਚੰਗੀ ਗੱਲ ਹੈ ਕਿ ਆਪਾਂ ਸਾਰੇ ਮਿਲ ਜੁਲ ਕੇ ਔਰ ਇਹਦੇ ਪ੍ਰਤੀ ਪੋਜ਼ਿਟਿਵ ਐਟੀਟਿਊਡ ਬਣਾਈਏ ਨਾ ਕਿ ਜਿਸ ਤਰ੍ਹਾਂ ਕੋਈ CIA ਸਟਾਫ ਦੇ ਵਿੱਚ ਜਾਂ ਕੋਈ ਕਿਸੇ ਕਿਸਮ ਦਾ ਪੁਲਿਸ ਦੇ ਵਿੱਚ ਠਾਣੇਦਾਰੀ ਹੁੰਦੀ ਆ ਉਸ ਕਿਸਮ ਦੀ ਪਾਛਾ ਉਸ ਕਿਸਮ ਦੀ ਤੁਸੀਂ ਜੇ ਜ਼ਿਆਦਾ ਐਟੀਚਿਊਡ ਬਣਾ ਲਓਗੇ ਨਾ ਤਾਂ ਉਹ ਧਾਰਮਿਕ ਹੈਗਾ ਆ ਨਾ ਕਿਸੇ ਨੂੰ ਨਾਲ ਜੋੜ ਕੇ ਇਨਕਰੇਜ ਕਰਨ ਵਾਲਾ ਉਹ ਡਿਸਅਪੁਆਇੰਟਿੰਗ ਹੋਊਗਾ ਅਤੇ ਉਹਦਾ ਰਿਜ਼ਲਟ ਇਹ ਨਿਕਲੂਗਾ ਕਿ ਜਗ੍ਹਾ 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 ਜਿਸ ਤਰ੍ਹਾਂ ਹਰਿਆਣੇ ਵਾਲੇ ਆਪਣੇ ਆਪ ਨੂੰ ਅਲੱਗ ਕਹਿੰਦੇ ਆ ਦਿੱਲੀ ਵਾਲੀ ਅਲੱਗ ਕਮੇਟੀ ਬਣ ਗਈ ਜਿਹੜੇ ਪਟਨੇ ਵਾਲੇ ਉਹ ਆਪਣੇ ਆਪ ਨੂੰ ਅਲੱਗ ਝੰਡਾ ਚੁੱਕਣਗੇ ਮਹਾਰਾਸ਼ਟਰ ਵਾਲੇ ਅਲੱਗ ਕਰ ਲੈਣਗੇ ਕੈਨੇਡਾ ਵਾਲੇ ਅਲੱਗ SGPC ਬਣਾ ਕੇ ਬੈਠ ਜਾਣਗੇ ਉਹ ਤੁਹਾਨੂੰ ਪੁੱਛਣਾ ਬੰਦ ਕਰ ਦੇਣਗੇ ਤਾਂ ਫਿਰ ਕੀ ਕਰਾਂਗੇ ਆਪਾਂ ਇੰਝ ਨਾ ਆਪਾਂ ਸਮੁੱਚਿਆਂ ਨੂੰ ਨਾਲ ਲੈ ਕੇ ਜਾਣਾ ਔਰ ਉਹ ਹਲੀਮੀ ਚਾਹੀਦੀ ਆ ਨਿਮਰਤਾ ਚਾਹੀਦੀ ਹੈ ਪਰਸੂਏਸ਼ਨ ਚਾਹੀਦੀ ਹੈ ਔਰ ਸਾਰਿਆਂ ਦਾ ਸਾਥ ਚਾਹੀਦਾ ਇੱਕ ਦੂਜੇ ਦਾ ਭਰੋਸਾ ਚਾਹੀਦਾ ਵਿਸ਼ਵਾਸ ਚਾਹੀਦਾ ਅਸੀਂ ਉਹ ਨਹੀਂ ਅਸੀਂ ਮਾਰ ਛੋਟਾ ਡੇ ਛੋਟਾ ਮੇਰੇ ਸਾਹਮਣੇ ਪੇਸ਼ ਹੋ ਤੂੰ ਮਾਫੀ ਮੰਗ ਤੂੰ ਫਲਾਨਾ ਕਰ ਉਹ ਵੀ ਜ਼ਰੂਰੀ ਹੈ ਮੈਂ ਨਹੀਂ ਕਹਿੰਦਾ ਉਹ ਨਹੀਂ ਜ਼ਰੂਰੀ ਹੈ ਪਰ ਉਹਦੀ ਭਾਸ਼ਾ ਮੋਰਲ ਹੋਣੀ ਚਾਹੀਦੀ ਆ ਸਾਡੇ ਕੋਲ ਕੋਈ ਕਾਨੂੰਨਾਂ ਦੇ ਅਧਿਕਾਰ ਨਹੀਂ ਕਿ ਕਿਸੇ ਨੂੰ ਅਸੀਂ ਜ਼ਬਰਦਸਤੀ ਸਿੱਖ ਬਣਾ ਲਈਏ ਜਾਂ ਜ਼ਬਰਦਸਤੀ ਹਟਾ ਲਈਏ ਇਸ ਕਰਕੇ ਮੇਰੀ ਬੇਨਤੀ ਇਹੀ ਹੈਗੀ ਹੈ ਕਿ ਕੁੱਲ ਮਿਲਾ ਕੇ ਮਨਦੀਪ ਆਪਾਂ ਨੂੰ ਰਿਵਿਊ ਕਰਨ ਦੀ ਲੋੜ ਹੈ ਅਤੇ ਐਟੀਟਿਊਡ ਬਦਲਣ ਦੀ ਲੋੜ ਹੈਗੀ ਹੈ ਮਨਦੀਪ ਜੀ ਪ੍ਰੋਫੈਸਰ ਸਾਹਿਬ ਹੁਣ ਜੇ ਅਸੀਂ ਪ੍ਰਸ਼ਾਂਤ ਭੂਸ਼ਣ ਹੁਣਾਂ ਦੀ ਗੱਲ ਕਰ ਲਈਏ ਤਾਂ ਉਹ ਵੀ ਆਪਣੀ ਗੱਲ 'ਤੇ ਅੜੇ ਹੋਏ ਨੇ ਉਹਨਾਂ ਨੇ ਸੁਪਰੀਮ ਕੋਰਟ ਤੋਂ ਮੁਆਫੀ ਮੰਗਣ ਤੋਂ ਜਿਹੜਾ ਹੈ ਇਨਕਾਰ ਕਰ ਦਿੱਤਾ ਉਹਨਾਂ ਨੇ ਕਿਹਾ ਹੈ ਕਿ ਜੋ ਉਹਨਾਂ ਨੇ ਟਵੀਟ ਕੀਤੇ ਸੀ ਉਹ ਸੁਪਰੀਮ ਕੋਰਟ ਦੀ ਜਿਹੜਾ ਹੈ ਹੱਤਕ ਵਿੱਚ ਨਹੀਂ ਸਗੋਂ ਸੁਪਰੀਮ ਕੋਰਟ ਦੇ ਵਿੱਚ ਇੱਕ ਸਕਾਰਾਤਮਕ ਆਲੋਚਨਾ ਕੀਤੀ ਸੀ ਜਿਹਨੂੰ ਆਪਾਂ ਉਸਾਰੂ ਆਲੋਚਨਾ ਦਾ ਵੀ ਨਾਮ ਦੇ ਸਕਦੇ ਹਾਂ ਤਾਂ ਉਹਨਾਂ ਨੇ ਕਿਹਾ ਹੈ ਕਿ ਜ਼ਮੀਰ ਜਿਹੜੀ ਹੈ ਮੇਰੀ ਉਹ ਮਰੀ ਨਹੀਂ ਹੈਗੀ ਜ਼ਮੀਰ ਮੇਰਾ ਸਾਥ ਨਹੀਂ ਦੇ ਰਹੀ ਕਿ ਮੈਂ ਬਿਨਾਂ ਮਤਲਬ ਤੋਂ ਖਿਮਾ ਮੰਗਾਂ ਮੁਆਫੀ ਮੰਗਾਂ ਨਹੀਂ ਬਿਲਕੁਲ ਉਹਨਾਂ ਨੇ ਤਮਾਚਾ ਮਾਰ ਦਿੱਤਾ ਜਿਹੜੇ ਵੱਡੇ ਬੈਂਚ ਸੀਗੇ ਉਹਨਾਂ ਨੇ ਉਹਨਾਂ ਦੇ ਮੂੰਹ 'ਤੇ ਤਮਾਚਾ ਮਾਰਿਆ ਕਿ ਤੁਸੀਂ ਮੈਨੂੰ
ਕਾਲ ਡਾਊਨ ਕਰਨਾ ਚਾਹੁੰਦੇ ਆ। ਮੈਨੂੰ ਥੋੜਾ ਜਿਹਾ ਦਬਾਉਣਾ ਚਾਹੁੰਦੇ ਸੀ, ਪਰ ਉਹ ਜਿਸ ਤਰ੍ਹਾਂ ਮਾਨ ਆਪਣੀ ਇਲੈਕਸ਼ਨ ਦੇ ਵਿੱਚ ਕਹਿ ਰਿਹਾ ਸੀਗਾ ਕਿ ਇਹ ਦੱਬਦਾ ਨਾ, ਮੈਨੂੰ ਮੇਰੇ ਦੁਸ਼ਮਣ ਦਬਾਉਣਾ ਚਾਹੁੰਦੇ ਆ, ਇਹੀ ਗੱਲ ਪ੍ਰਸ਼ਾਂਤ ਨੇ ਦੁਬਾਰਾ ਦੁਹਰਾਈ ਆ ਕਿ ਮੈਂ ਦੱਬਣ ਵਾਲਾ ਨਹੀਂ ਹੈਗਾ, ਮੈਂ ਅਸੂਲ ਦੇ ਨਾਲ ਖੜ੍ਹਾ, ਮੇਰੇ ਕੋਈ ਪ੍ਰਿੰਸੀਪਲਸ ਹੈਗੇ ਆ, ਮੈਂ ਉਹਦੇ ਮੁਤਾਬਕ ਆਪਣੀ ਕੌਨਸ਼ੀਅੰਸ ਨੂੰ ਇੰਟੈਕਟ ਰੱਖਦੇ ਹੋਏ ਬਿਲਕੁਲ ਇੱਕ ਇੱਕ ਸ਼ਬਦ ਦੇ ਨਾਲ ਖੜ੍ਹਾ, ਜੋ ਮੈਂ ਟਵੀਟ ਵੀ ਕੀਤਾ, ਜੋ ਮੈਂ ਪਿੱਛੇ ਵੀ ਕੀਤਾ, ਅੱਜ ਵੀ ਮੈਂ ਉਹਦੇ ਨਾਲ ਖੜ੍ਹਾ। ਜੇ ਤੁਹਾਨੂੰ ਗਲਤ ਲੱਗਦਾ ਤਾਂ ਤੁਸੀਂ ਮੈਨੂੰ ਸਜ਼ਾ ਜ਼ਰੂਰ ਦਿਓ, ਮੈਂ ਕੋਈ ਬਗਾਵਤ ਨਹੀਂ ਕਰ ਰਿਹਾ, ਮੈਂ ਕੋਈ ਵਿਰੋਧ ਨਹੀਂ ਕਰ ਰਿਹਾ, ਮੈਂ ਚੁੱਪ ਕਰਕੇ ਉਸ ਸਜ਼ਾ ਨੂੰ ਸਿਰ ਮੱਥੇ ਮੰਨੂੰਗਾ, ਕਿਉਂਕਿ ਮੈਨੂੰ ਇਸ ਇੰਸਟੀਟਿਊਸ਼ਨ ਨੂੰ ਬਚਾਉਣ ਦੀ, ਇਸ ਇੰਸਟੀਟਿਊਸ਼ਨ ਦੇ ਜਿੱਥੋਂ ਮੈਂ ਨਮਕ ਖਾਧਾ, ਇਸ ਦਾ ਉੱਚਾ ਰਹਿਣ ਦੀ, ਇਹਦੀ ਸਰਵਉੱਚਤਮਤਾ ਜਿਹੜੀ ਆ ਉਹਨੂੰ ਰੱਖਣ ਲਈ ਮੈਂ ਪਾਬੰਦ ਵੀ ਹੈ, ਔਰ ਮੈਨੂੰ ਇਸ ਗੱਲ ਦੀ ਖੁਸ਼ੀ ਵੀ ਹੋਊਗੀ। ਇਸ ਕਰਕੇ ਉਹਨਾਂ ਦੇ ਇੱਕ ਆਪਣੇ ਅਸੂਲ ਹੈਗੇ ਆ, ਉਹ ਲੋਕਪ੍ਰਿਯ ਇੱਕ ਵਕੀਲ ਹੈਗੇ, ਉਹ ਸਿਰਫ ਵਕੀਲ ਹੀ ਨਹੀਂ, ਉਹ ਐਕਟੀਵਿਸਟ ਹੈਗੇ ਆ, ਇਹ ਉਹੀ ਪ੍ਰਸ਼ਾਂਤ ਭੂਸ਼ਣ ਆ ਜਿਨ੍ਹਾਂ ਦੇ ਪਿਤਾ ਜੀ ਨੇ ਤਿੰਨਾਂ ਨੇ ਰਲ ਕੇ ਕੇਜਰੀਵਾਲ ਨੂੰ ਸ਼ੁਰੂਆਤੀ ਉਸ ਮੂਵਮੈਂਟ ਦੇ ਵਿੱਚ 1 ਕਰੋੜ ਰੁਪਈਆ ਫੰਡ ਦਿੱਤਾ ਸੀਗਾ, ਜਦੋਂ ਅਜੇ ਉਹਨਾਂ ਦਾ ਨਾਮ ਥਾਮ ਵੀ ਕੁਛ ਨਹੀਂ ਸੀਗਾ, ਉਦੋਂ ਤਾਂ ਅਜੇ ਕੋਈ ਉਹ ਚੀਫ ਮਿਨਿਸਟਰ ਬਣਨ ਦਾ ਕੋਈ ਨੇੜੇ ਤੇੜੇ ਦੀ ਗੱਲ ਕਿਸੇ ਨੇ ਸੋਚੀ ਨਹੀਂ ਸੀ, ਉਹ ਬਾਕੀ ਬਾਅਦ ਦੀਆਂ ਗੱਲਾਂ। ਅਤੇ ਇਸ ਕਰਕੇ ਉਹ ਹਰ ਉਸ ਮੂਵਮੈਂਟ ਨੂੰ, ਵਿਚਾਰ ਨੂੰ ਸਪੋਰਟ ਕਰਦੇ ਆ, ਲੋਕ ਹਿੱਤ ਦੇ ਵਿੱਚ ਖੜ੍ਹੇ ਹੁੰਦੇ ਆ, ਕੋਈ ਲਾਲਚ ਨਹੀਂ, ਕੋਈ ਲੋਭ ਨਹੀਂ। ਇਸ ਕਿਸਮ ਦੇ ਬੰਦੇ ਦੀ ਜੇ ਆਵਾਜ਼ ਦੱਬੀ ਜਾਊਗੀ ਤਾਂ ਉਹ ਚੀਜ਼ ਵਾਕਿਆ ਹੀ ਸੁਪਰੀਮ ਕੋਰਟ ਦੇ ਅਤੇ ਆਪਣੇ ਹੀ ਸਿਰ ਸਵਾਹ ਪਾਉਣ ਵਾਲੀ ਗੱਲ ਆ, ਜਿਹੜੀ ਕਿ ਉਹਨਾਂ ਨੇ ਕਾਫ਼ੀ ਸੁਪਰੀਮ ਕੋਰਟ ਨੂੰ ਸ਼ੀਸ਼ਾ ਵਿਖਾ ਦਿੱਤਾ ਕਿ ਤੁਸੀਂ ਕੌਣ ਆ ਔਰ ਕਿਹਦੇ ਨਾਲ ਲੋਕ ਖੜ੍ਹੇ ਹੁੰਦੇ ਆ ਔਰ ਮੈਂ ਕੌਣ ਆ ਅਤੇ ਮੇਰੇ ਨਾਲ ਅੱਜ ਕਿੰਨੇ ਕੁ ਲੋਕ, ਕਰੋੜਾਂ ਦੇਸ਼ ਦੇ ਲੋਕ ਅੱਜ ਮੇਰੀ ਆਵਾਜ਼ ਨਾਲ ਆਵਾਜ਼ ਮਿਲਾ ਕੇ ਖੜ੍ਹੇ ਆ। ਇਸ ਕਰਕੇ ਜਿਹੜੇ ਸੁਪਰੀਮ ਕੋਰਟ ਦੇ ਜੱਜ ਆ ਉਹਨਾਂ ਦੇ ਉੱਤੇ ਲੋਕ ਹੁਣ ਵੱਡੇ ਜੱਜ ਹੋ ਨਿਬੜੇ ਆ, ਇਹਦੇ 'ਚੋਂ ਨਿਕਲਣਾ ਜਿੱਥੇ ਉਹਨੇ ਸੁਪਰੀਮ ਕੋਰਟ ਦੇ ਬੈਂਚ ਨੇ ਆਪਣੇ ਆਪ ਨੂੰ ਫਸਾ ਲਿਆ, ਬੜਾ ਔਖਾ ਹੋ ਗਿਆ ਮਨਦੀਪ। ਬਿਲਕੁਲ ਜੀ, ਭਾਵੇਂ ਰਾਜਨੀਤਿਕ ਖੇਤਰ ਹੋਵੇ, ਭਾਵੇਂ ਧਾਰਮਿਕ ਖੇਤਰ ਹੋਵੇ, ਲੋਕਾਂ ਦਾ ਸਮਰਥਨ ਉਹਨਾਂ ਨੂੰ ਮਿਲਦਾ ਜਿਹੜੇ ਸੱਚ ਤੇ ਖੜਦੇ ਨੇ, ਤੇ ਇਹ ਸਾਡੇ ਸਾਹਮਣੇ ਐਗਜ਼ਾਮਪਲਸ ਨੇ। ਤੇ ਹੁਣ ਅਸੀਂ ਅਗਲੀ ਖਬਰ ਵੱਲ ਜੇ ਵਧੀਏ ਤਾਂ ਸੁਮੇਧ ਸੈਣੀ ਦੀ ਅਸੀਂ ਗੱਲ ਕਰ ਲਈਏ। ਸੁਮੇਧ ਸੈਣੀ ਨੇ ਜ਼ਮਾਨਤ ਮੰਗੀ ਹੈ ਜੀ, ਜੋ 29 ਸਾਲ ਪਹਿਲਾਂ ਦੇ ਜੋ ਅਗਵਾ ਮਾਮਲੇ ਵਿੱਚ ਬਲਵੰਤ ਸਿੰਘ ਮੁਲਤਾਨੀ ਨੂੰ ਉਹਨਾਂ ਨੇ ਅਗਵਾ ਕਰਕੇ ਜਿਹੜਾ ਹੈ ਉਹਨਾਂ ਦਾ ਕਤਲ ਕੀਤਾ ਸੀ, ਕਤਲ ਦੇ ਦੋਸ਼ ਲੱਗੇ ਨੇ, 302 ਦੀ ਧਾਰਾ ਦੇ ਵਿੱਚੋਂ ਉਹਨਾਂ ਨੇ ਹੁਣ ਜ਼ਮਾਨਤ ਦੀ ਮੰਗ ਕੀਤੀ ਹੈ ਜੀ। ਹਾਂ ਮਨਦੀਪ, ਇਹ ਸੁਮੇਧ ਸੈਣੀ ਅਜੇ ਵੀ ਉਹ ਸੋਚਦੇ ਆ ਕਿ ਉਹ ਸ਼ਾਇਦ DGP ਹੈਗੇ ਆ, ਉਹਨਾਂ ਨੇ ਪਹਿਲਾਂ ਵੀ ਪਿਛਲੀ ਜਿਹੜੀ ਅਡੀਸ਼ਨਲ ਸੈਸ਼ਨ ਜੱਜ ਆ ਡਿਸਟ੍ਰਿਕਟ ਦੇ ਵਿੱਚ, ਉਹਨਾਂ ਨੇ ਆਪਣੀ ਐਂਟੀਸਪੇਟਰੀ ਬੇਲ ਪਹਿਲਾਂ ਲੈ ਲਈ ਸੀ, ਹੁਣ 302 ਤੋਂ ਬਾਅਦ ਜਦੋਂ ਉਹਨਾਂ ਨੂੰ ਫੜਿਆ ਜਾਣਾ ਚਾਹੀਦਾ ਆ, ਉਹ ਫਿਰ ਆਪਣੀ ਐਂਟੀਸਪੇਟਰੀ ਬੇਲ ਲਈ ਕਿ ਜਿਹੜੀ ਉਹਨਾਂ ਨੇ ਕਰ ਦਿੱਤੀ ਹੈ, ਆਪਣੀ ਅਰਜ਼ੀ ਦਿੱਤੀ ਹੋਈ ਆ, ਜਿਹੜੀ ਅਰਜ਼ੀ ਦੇ ਉੱਤੇ ਬਹਿਸ ਹੋਈ ਆ, ਅਜੇ ਉਹਨਾਂ ਨੂੰ ਕੋਈ ਮਿਲੀ ਮੁਲੀ ਤਾਂ ਨਹੀਂ ਹੈਗੀ। ਪਰ ਬੜੀ ਅਫਸੋਸ ਦੀ ਗੱਲ ਆ ਕਿ ਉਹਨਾਂ ਨੂੰ ਕੋਰਟ ਨੇ ਕਿਹਾ ਕਿ ਤੁਸੀਂ ਸ਼ਹਿਰ ਸਾਡੇ ਬਿਨਾਂ ਪੁੱਛਿਆ ਨਹੀਂ ਛੱਡ ਸਕਦੇ, ਉਹ ਸ਼ਹਿਰ ਦੇ ਵਿੱਚ ਕੱਲ੍ਹ ਨਹੀਂ ਸੀਗੇ। ਇਹਦਾ ਮਤਲਬ ਤਾਂ ਇਹ ਹੈ ਕਿ ਉਹ ਅਜੇ ਵੀ ਉਸੇ ਹੀ ਮੂਡ ਦੇ ਵਿੱਚ ਆ, ਕਿਸੇ ਕਾਇਦੇ ਕਾਨੂੰਨ ਨੂੰ ਨਹੀਂ ਬਹੁਤਾ ਸਮਝਦੇ ਕਿ ਮੈਂ ਅਜੇ ਵੀ ਅਫਸਰ ਹਾਂ, DGP ਹੈਗਾ, ਮੈਨੂੰ ਕੋਈ ਪਰਵਾਹ ਨਹੀਂ ਹੈਗੀ, ਮੈਂ ਕਿਤੇ ਵੀ ਜਾ ਸਕਦਾ ਔਰ ਫੁੱਲ ਆਪਣੀ ਮੇਰਾ ਆਜ਼ਾਦੀ ਮਾਣੂੰਗਾ, ਔਰ ਮੈਨੂੰ ਕੋਈ ਵੀ ਜਿਹੜੀ ਕਾਇਦਾ ਕਾਨੂੰਨ ਆ ਧਰਤੀ ਦਾ ਇਸ ਦਾ, ਜਿਹੜੇ ਕਿ ਲੋਕਾਂ ਦੇ ਮਿਨੀਅਨਸ ਆਫ ਲਾਅ ਜਿਹਨੂੰ ਕਹਿੰਦੇ ਆ, ਲੋਕਾਂ ਦਾ ਲਾਅ ਜਿਹੜਾ ਜਿਹੜੇ ਲੋਕਾਂ ਕਾਨੂੰਨ ਜਿਹੜਾ ਆ ਖੁਦ ਲਾਗੂ ਕਰਨਾ ਦੇਸ਼ ਦਾ, ਉਹ ਖੁਦ ਆਪਣੇ ਕਾਨੂੰਨ ਦੇ ਤੋੜਨ ਦੇ ਕਾਨੂੰਨ ਦੇ ਇੰਨੇ ਵੱਡੇ ਅਪਰਾਧੀ ਬਣੇ ਬੈਠੇ ਆ। ਮੇਰਾ ਖਿਆਲ ਹੈ ਕਿ ਇਹ ਇੱਕ ਟਿਪੀਕਲ ਕੇਸ ਆ, ਇਹ ਸਰਕਾਰ ਸਾਡੀ ਪੰਜਾਬ ਦੀ ਸਰਕਾਰ ਖਾਸ ਕਰਕੇ ਉਸ ਦਾ ਵੀ ਵੱਡਾ ਟੈਸਟ ਉਸੇ ਦਾ ਹੀ ਆ, ਅਸਲ ਵਿੱਚ ਪੁਲਿਸ ਨਾਲੋਂ ਜਾਂ ਸੁਮੇਧ ਸੈਣੀ ਨਾਲੋਂ ਅਸਲੀ ਟ੍ਰਾਇਲ ਜਿਹੜਾ ਪਿੱਛੇ ਬੈਕਗਰਾਊਂਡ 'ਚ ਚੱਲ ਰਿਹਾ ਉਹ ਅਮਰਿੰਦਰ ਸਰਕਾਰ ਦਾ ਹੋਊਗਾ। ਜੇ ਇਸ ਨੂੰ ਸਜ਼ਾ ਹੋ ਜਾਂਦੀ ਆ ਫਾਸਟ ਟਰੈਕ ਦੇ ਉੱਤੇ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ, ਸਾਰਾ ਕੇਸ ਚਲੇ ਜਾਂਦਾ ਆ, ਤਾਂ ਇਹ ਪੱਕਾ ਆ ਕਿ ਜੇਲ੍ਹ ਦੇ 3-4 ਦੇ ਮਹੀਨਿਆਂ ਦੇ ਅੰਦਰ ਅੰਦਰ ਇਹਨਾਂ ਨੂੰ ਸਜ਼ਾ ਹੋ ਸਕਦੀ ਹੈ। ਔਰ ਜੇ ਇਸੇ ਤਰੀਕੇ ਨਾਲ ਚੱਲਦਾ ਰਿਹਾ ਤਾਂ ਫਿਰ ਇਹ ਉਹਨਾਂ 'ਚੋਂ ਆਰਾਮ ਨਾਲ ਬਾਹਰ ਵੀ ਹੋ ਸਕਦੇ ਆ, ਲੰਮੀਆਂ ਕਦੀ ਕਈ ਹਾਈ ਕੋਰਟ ਚਲੇ ਗਏ, ਸੁਪਰੀਮ ਕੋਰਟ ਚਲੇ ਗਏ, ਉਸ ਕੇਸ ਦੇ ਵਿੱਚ ਪੈ ਗਿਆ ਤਾਂ ਫਿਰ ਇਹ ਇਸੇ ਤਰੀਕੇ ਨਾਲ ਆਪਣਾ ਟਾਈਮ ਬੜੇ ਆਰਾਮ ਨਾਲ ਕੱਢ ਸਕਦੇ ਆ। ਪਰ ਚੰਗੀ ਗੱਲ ਇਹ ਆ ਕਿ ਜਿਹੜਾ ਉੱਥੇ ਸਰਕਾਰੀ ਵਕੀਲ ਅਡੀਸ਼ਨਲ ਸੈਸ਼ਨ ਜੱਜ ਦੇ ਕੱਲ੍ਹ ਪੇਸ਼ ਹੋਏ ਆ, ਉਹਨਾਂ ਨੇ ਇਸ ਗੱਲ ਦੀ ਵਿਰੋਧਤਾ ਕੀਤੀ ਆ ਕਿ ਇਹਨਾਂ ਨੂੰ ਪਹਿਲੀ ਵੀ ਜਿਹੜੀ ਜ਼ਮਾਨਤ ਆ ਉਹ ਕੈਂਸਲ ਹੋਣੀ ਚਾਹੀਦੀ ਆ, ਜਿਹੜੀ ਹੁਣ ਜ਼ਮਾਨਤ ਮੰਗ ਰਹੇ ਆ ਉਹਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਮਨਦੀਪ ਬਿਲਕੁਲ, ਪ੍ਰੋਫੈਸਰ ਸਾਹਿਬ, ਹੁਣ ਜੇ ਅਸੀਂ ਖੇਤੀ ਆਰਡੀਨੈਂਸਾਂ ਦੀ ਗੱਲ ਕਰ ਲਈਏ, ਜਿਸ ਦੇ ਵਿਰੋਧ ਦੇ ਵਿੱਚ ਲਗਾਤਾਰ ਕਿਸਾਨ ਜਿਹੜੇ ਨੇ ਲਾਮਬੰਦ ਹੋ ਰਹੇ ਨੇ, ਬੀਤੇ ਦਿਨਾਂ ਵਿੱਚ ਵੀ ਕਿਸਾਨਾਂ ਵੱਲੋਂ ਲਗਾਤਾਰ ਪ੍ਰਦਰਸ਼ਨ ਕੀਤੇ ਜਾ ਰਹੇ ਨੇ ਕਿ ਇਹ ਖੇਤੀ ਆਰਡੀਨੈਂਸ ਰੱਦ ਹੋਣੇ ਚਾਹੀਦੇ ਨੇ, ਇਸ ਨਾਲ ਕਿਸਾਨੀ ਤਬਾਹ ਹੋ ਜਾਵੇਗੀ, ਤਾਂ ਹੁਣ ਵੀ ਗ੍ਰਾਮ ਸਭਾਵਾਂ ਵੀ ਜਿਹੜੀਆਂ ਨੇ ਮੈਦਾਨ ਵਿੱਚ ਕੁੱਦ ਪਈਆਂ ਨੇ, 9 ਹੋਰ ਕਿਸਾਨ ਜਥੇਬੰਦੀਆਂ ਨੇ ਇਕੱਠੇ ਹੋ ਕੇ ਖੇਤੀ ਆਰਡੀਨੈਂਸਾਂ ਦੀ ਵਿਰੋਧਤਾ ਕੀਤੀ, ਅਤੇ ਹੁਣ ਪਿੰਡ ਪਿੰਡ ਸਰਕਾਰ ਵੱਲੋਂ ਨਾਕੇਬੰਦੀ ਕਰਨੀ ਸ਼ੁਰੂ ਕਰ ਦਿੱਤੀ ਹੈ ਤਾਂ ਕਿ ਕੋਈ ਵੀ ਜਿਹੜਾ ਹੈ ਲਾਮਬੰਦ ਹੋ ਹੀ ਨਾ ਸਕੇ।
मनदीप ये बड़ा इंटरेस्टिंग केस है। मैनू लगता कि इस सारे ही फसे हुए पंजाब दे विच दे विच पंजाब दी सरकार फस गई है, क्योंकि उन्होंने भी बड़ी उन्होंने लगता सी कि दो चार महीने हिलजुल करके आई गई जी गल हो जूगी, बाद विच मनप्रीत सिंह आलूवालिया की कमेटी की रिपोर्ट लागू कर देंगे। वो सारे पास्यों फस गए, रिपोर्ट भी विरुद्ध आ गई, राहत तो की देनी सी, हुण रिपोर्ट रद्दी की टोकरी च सुटनी पऊगी। दूजे पासे जिहड़े किसान आ उह किसे एक भी इंच पिछे नहीं हटना चाहुंदे, और उन्होंने एक नवा तरीका कढ़िया, ये मैनू लगता काफ़ी कारगर तरीका आ। वो तरीका यह कढ़िया कि जिहड़ियां कोई भी ग्राम पंचायत कॉन्स्टिट्यूशन दे विच उन्हां नूं इन्ना अधिकारित किया गया, जे असैंबलियां नहीं भी पास करदियां किसी किस्म दा रेजोल्यूशन इन्हां तिन्नां जिहड़े खेतीबाड़ी बारे आर्डीनेंस रिजैक्ट करन दा, पावर बिल दा अमेंडमेंट एक्ट नूं रद्द करन दा, तां जिहड़ियां अपनियां ग्राम सभावां आ जे ओह रिजैक्ट कर देण लागू हो ही नहीं सकदा। हालांकि उन्हां दा परव्यू की होगा, सेंटर उन्हां दा परव्यू है कि नहीं है, स्टेट की जिहड़ी असैंबली च फैसले होए उन्हां दा परव्यू है कि नहीं है, पर इहदे नाल एक एड्डी वड्डी ताकत अनलीश हो जूगी उस नूं उस जिहड़ी ग्राम सभा दे फैसले नूं रोक पाउणा अलटा पाउणा, वो सुप्रीम कोर्ट तक भी उहदी बड़ी अहमियत रहिंदी आ, लीगल बड़ी वैल्यू हैगी आ। इस करके जिहड़े ये नवे काम शुरू किए आ ये बड़ा ही इनोवेटिव तरीका मूवमेंट दा, जिहदे विच तुसीं उन्हां नूं कोई गलत भी नहीं कह सकते, क्योंकि ग्राम सभा पास की आ उन्होंने अधिकारित तौर पर आ, बड़ी डेमोक्रेटिक तौर पर आ, कानून के दायरे च रह के मूवमेंट लड़न का कोई वो होर कोई गलत तरीका है नहीं। तो जे इस पासे नूं चलणगे तो सरकार का काफ़ी नक् च दम हो सकता। ये सतनाम सिंह पन्नू हुणा ने माझे दे विच इहो रेजोल्यूशन पवाने शुरू कर दिते आ। मेरा ख्याल है कि यह मूवमेंट वड्डे पद्धर से फैलनी चाहिए आ, क्योंकि ये कानूनन तौर पर भी तो राजनीतिक तौर के उत्ते भी साड़ी पंजाब दी सरकार भी ते दिल्ली दी सरकार दा काफ़ी तंग हो जूगा। मनदीप प्रोफेसर साहब खबरां तां होर भी बहुत सन, पर हुण समां इजाजत नहीं दे रहा सानू, जांदे जांदे असीं जे कांग्रेस दी वर्किंग कमेटी दी मीटिंग दी गल कर लईए तां मीटिंग दे विच जिहड़ा है सीनियर नेता कांग्रेस दे जिन्हां विच साबका प्रधानमंत्री डॉक्टर मनमोहन सिंह हुणे शामिल सन, इस दे नाल ही प्रियंका गांधी वाड्रा ते इस दे नाल ही कैप्टन अमरिंदर सिंह हुणां ने भी सोनिया गांधी हुणां नूं कहा कि तुसीं अपने अहुदे ते जिहड़ा बणे रहो, तां उहनां वल्लों एक साल दे लई हुण प्रधानगी दे अहुदे ते बणे रहिण ते सहमती जता दित्ती गई है। प्रोफेसर साहब हुण समां हो गया जी दर्शकां तों इजाजत लै लैण दा, धन्नवाद तुहाडा साडे नाल जुड़न दे लई ते सिद्धियां गल्लां करन दे लई। मनदीप बहुत बहुत शुक्रिया, बड़े खुल के असी गल्लां कीतियां, हालांकि मैं सड़क दे उत्ते बैठा टूंटां दी आवाज़ आ रही है, कोई मीटिंग सी करवाउण आया, तां बहुत बहुत तुहाडा शुक्रिया, तुहाडी टीम दा, साडे दर्शकां दा भी बहुत बहुत शुक्रिया। असं दर्शकों को दस दिए कि प्रोग्राम सीधी गल सोमवार तो शनिवार तुम चढ़ती कला टाइम टीवी से 12:30 बजे वेख सकते हो, तो यूट्यूब से फेसबुक से इस प्रोग्राम में लाइव देख सकते हो जी। हुण तुसीं मैनूं मनदीप कौर खालसा नूं दिओ आ गया, सत श्री अकाल जी।